ਤਰਨ ਤਾਰਨ ਟ੍ਰੈਫਿਕ ਦੀ ਸਮੱਸਿਆ ਨੂੰ ਹੱਲ ਕਰਨ ਲਈ ਤਰਨ ਤਾਰਨ ਟ੍ਰੈਫਿਕ ਇੰਚਾਰਜ ਪਰਮਜੀਤ ਸਿੰਘ ਵਿੱਦੀ ਦੀ ਲਗਾਈ ਗਈ ਡਿਊਟੀ 'ਤੇ ਅੱਜ ਹੀ ਪਹੁੰਚੇ ਅਤੇ ਫਿਰ ਕੀ ਹੋਇਆ ਤੁਸੀਂ ਆਪ ਹੀ ਵੀਡੀਓ ਜ਼ਰੀਏ ਦੇਖ ਸਕਦੇ ਹੋ ਕਿ ਇੱਕ ਲੇਡੀਜ਼ ਜੋ ਕਿ ਰੋਂਗ ਸਾਈਡ ਜਾ ਰਹੀ ਸੀ ਉਸਦਾ ਚਲਾਨ ਕਰ ਦਿੱਤਾ ਗਿਆ। ਉਸ ਤੋਂ ਬਾਅਦ ਤੁਸੀਂ ਵੀਡੀਓ ਜ਼ਰੀਏ ਦੇਖ ਸਕਦੇ ਹੋ ਕਿ ਇਸੇ ਰਸਤੇ ਹੀ ਇੱਕ ਪੁਲਿਸ ਮੁਲਾਜ਼ਮ ਮੋਟਰਸਾਈਕਲ 'ਤੇ ਆ ਗਿਆ। ਮੁਲਾਜ਼ਮ ਦਾ ਨਾਂ ਲਾਲ ਸਿੰਘ ਜੋ ਕਿ ਰੋਂਗ ਸਾਈਡ ਸਬਜ਼ੀ ਲੈਣ ਆ ਗਿਆ ਅਤੇ ਫਿਰ ਲੇਡੀਜ਼ ਨੇ ਫੜ ਕੇ ਰੋਕਿਆ। ਟ੍ਰੈਫਿਕ ਇੰਚਾਰਜ ਪਰਮਜੀਤ ਸਿੰਘ ਜੋ ਕਿ ਗੱਡੀ ਲੈ ਕੇ ਨੰਗੇ ਸੀ ਆਵਾਜ਼ਾਂ ਵੀ ਮਾਰੀਆਂ ਪਰ ਅਫਸਰ ਨੇ ਗੱਡੀ ਨਹੀਂ ਰੋਕੀ। ਲੇਡੀਜ਼ ਦਾ ਤਾਂ ਚਲਾਨ ਕਰ ਦਿੱਤਾ ਗਿਆ ਪਰ ਪੁਲਿਸ ਨੇ ਆਪਣੇ ਮੁਲਾਜ਼ਮ ਦਾ ਕੋਈ ਚਲਾਨ ਨਹੀਂ ਕੱਟਿਆ। ਹਾਂਜੀ ਸਰ, ਤੁਸੀਂ ਰੋਂਗ ਸਾਈਡ ਆ ਰਹੇ ਜੋ ਹੁਣੇ ਉਹਨਾਂ ਨੇ ਚਲਾਨ ਕੀਤਾ ਵਾ ਅਤੇ ਤੁਸੀਂ ਖੁਦ ਮੁਲਾਜ਼ਮ ਹੋ ਗਏ ਰੋਂਗ ਸਾਈਡ ਆ ਗਏ। ਉਹਨਾਂ ਨੇ ਵੀ ਇੱਥੋਂ ਦਵਾਈ ਲਈ ਸੀ, ਉਹਨਾਂ ਨੇ ਹੁਣੇ ਇੱਥੋਂ ਦਵਾਈ ਲਈ ਆ। ਹਾਂਜੀ ਦੱਸੋ, ਤੁਸੀਂ ਕਿੱਥੇ ਰਹਿੰਦੇ? ਤੁਸੀਂ ਖਾਲਸਾਪੁਰ ਹੁਣ ਜਿਹੜਾ ਤੁਹਾਡਾ ਇੱਕ ਪੁਲਿਸ ਵਾਲੇ ਚਲਾਨ ਕੀਤਾ ਅਫਸਰ ਨੇ, ਕੀ ਵੇਖਿਆ ਤੇ ਕੀ ਸੋਚ ਕੇ ਕੀਤਾ? ਬਸ ਇਹੀ ਕਿ ਇੱਕ ਤੁਹਾਡੇ ਕੋਲ ਹੈਲਮਟ ਨਹੀਂ ਹੈਗਾ, ਕਿਹੜੀਆਂ ਲੇਡੀਜ਼ ਇੱਥੇ ਹੈਲਮਟ ਪਾਈਆਂ ਹੈ? ਇੱਥੋਂ ਮੇਰੇ ਤੋਂ ਅੱਗੇ ਇੱਕ ਲੇਡੀਜ਼ ਗਈ, ਉਹਨੇ ਹੈਲਮਟ ਪਾਇਆ ਸੀਗਾ। ਤੇ ਕੀ ਕਰ ਰਹੇ ਹੋ ਹੁਣ? ਇਹਨਾਂ ਨੇ ਆਖਿਆ ਇਹ ਚਲਾਨ ਕਰਤਾ ਹੈ ਤੁਹਾਡਾ ਤੇ ਤੁਸੀਂ ਭੁਗਤਾਨ ਕਰਨ ਆਏ ਹੋ। ਅੱਛਾ ਜੀ, ਹਾਂਜੀ। ਤੇ ਤੁਹਾਡੇ ਮੇਰੇ ਹਸਬੈਂਡ ਹੁਣ ਕਿਡਨੀ ਟ੍ਰਾਂਸਪਲਾਂਟ ਉਹਨਾਂ ਦਾ ਅਪਡੇਟ ਹੋਇਆ ਹੈਗਾ, ਮੈਂ ਕੀਤਾ ਕੱਲੀ ਤੇ ਉਹ ਚਲਾਨ ਕਰਾਉਂਦੀ। ਪਤਾ ਨਹੀਂ ਇਹਨਾਂ ਨੇ ਕਿੰਨੀਆਂ ਕੁ ਤਰੀਕਾਂ ਪਾਉਣੀਆਂ, ਅੱਜ ਆਇਓ ਕੱਲ੍ਹ ਆਇਓ, ਬਸ ਇਹੀ ਇਹਨਾਂ ਦਾ ਕੰਮ ਹੈਗਾ। ਪਹਿਲੀ ਵਾਰੀ ਆਏ ਆ ਤੇ ਤੁਸੀਂ ਹੋਰ ਕਿਸੇ ਨੂੰ ਆ ਕੇ ਫੜੋ ਤਾਂ ਤੁਸੀਂ ਕੀ ਮੰਨਦੇ ਜੋ ਇਹ ਸਹੀ ਕਰੇ ਕਿ ਗਲਤ? ਇਹਨਾਂ ਨੇ ਗਲਤ ਕੀਤਾ ਹੈ, ਜਿਹੜੇ ਹੋਰ ਇੰਨੇ ਜਾਣੇ ਜਾ ਰਹੇ ਹੁਣ ਇੱਥੇ ਆ, ਕਈ ਆ ਮੁੰਡੇ ਜਾ ਰਹੇ ਇਹਨਾਂ ਨੇ ਹੈਲਮਟ ਪਾਏ ਆ, ਜਿਹੜੇ ਰਾਈਟ ਸਾਈਡ ਤੇ ਵੀ ਜਾ ਰਹੇ ਨੇ ਉਹਨਾਂ ਨੇ ਪਾਏ ਨੇ ਜੀ। ਗਲਤ, ਬਿਲਕੁਲ ਗਲਤ ਆ, ਲੇਡੀਜ਼ ਲਈ ਤਾਂ ਇੱਕ ਬਿਲਕੁਲ ਗਲਤ ਹੈਗਾ। ਕਿਹੜੀ ਲੇਡੀਜ਼ ਦਾ ਜਿੱਥੇ ਇਹ ਹੈਲਮਟ ਪਾਇਆ ਹੈਗਾ ਲੇਡੀਜ਼? ਤੁਸੀਂ ਕੀ ਗਲਤੀ ਹੋਈ ਤੁਹਾਡੇ ਕੋਲ? ਅੱਛਾ, ਤੇ ਇਹਨਾਂ ਦਾ ਚਲਾਨ ਕਰਤਾ ਉਹ ਫਿਰ ਮੈਂ ਜੀ ਸਭ ਤੋਂ ਪਹਿਲਾਂ ਤਾਂ ਮਾਨਯੋਗ SSP ਸਾਹਿਬ ਅਤੇ SP ਟ੍ਰੈਫਿਕ ਸਾਹਿਬ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਮੈਨੂੰ ਇੱਥੇ ਸ਼ਹਿਰ ਤਰਨ ਤਾਰਨ ਗੁਰੂ ਅਰਜਨ ਦੇਵ ਜੀ ਦੀ ਨਗਰੀ ਦੀ ਟ੍ਰੈਫਿਕ ਡਿਊਟੀ ਕਰਨ ਦਾ ਜਿਹੜਾ ਹੈ ਮਾਣ ਬਖਸ਼ਿਆ ਹੈ ਅਤੇ ਮੇਰੀ ਡਿਊਟੀ ਲਗਾਈ ਹੈ। ਅਤੇ ਮੈਂ ਇਹ ਲੋਕਾਂ ਤੋਂ ਤੁਹਾਡੇ ਮਾਧਿਅਮ ਰਾਹੀਂ ਇਹ ਆਸ ਰੱਖਦਾ ਕਿ ਇਹ ਜਿਹੜਾ ਸਾਡੀ ਟ੍ਰੈਫਿਕ ਪੁਲਿਸ ਦਾ ਜਿਹੜਾ ਵੱਧ ਤੋਂ ਵੱਧ ਸਹਿਯੋਗ ਕਰਨਗੇ ਅਤੇ ਜਿਹੜੀ ਤਰਨ ਤਾਰਨ ਜ਼ਿਲ੍ਹੇ ਦੀ ਟ੍ਰੈਫਿਕ ਦੀ ਸਮੱਸਿਆ ਹੈ ਉਹਨੂੰ ਜਿਹੜਾ ਹੱਲ ਕਰਨ ਦੇ ਵਿੱਚ ਸਾਡੇ ਨਾਲ ਸਹਾਈ ਹੋਣਗੇ। ਨਹੀਂ, ਹੈਲਮਟ ਵਾਲਾ ਨਹੀਂ ਕਿ ਉਹ ਰੋਂਗ ਸਾਈਡ 'ਤੇ ਆ ਰਹੇ ਸੀ, ਰੋਂਗ ਵੇ ਆ ਰਹੇ ਸੀਗੇ ਅਤੇ ਗੱਡੀ ਦੇ ਵਿੱਚ ਵੱਜਣ ਲੱਗੇ ਸੀਗੇ ਰੋਂਗ ਸਾਈਡ ਤੋਂ ਆਉਂਦੇ ਹੋਏ। ਅੱਛਾ ਜੀ, ਹਾਂ, ਉਹਨਾਂ ਦਾ ਜਿਹੜਾ ਰੋਂਗ ਵੇ ਦਾ ਚਲਾਨ ਜਿਹੜਾ ਕੀਤਾ ਗਿਆ ਹੈ ਬਾਕੀਆਂ ਨੂੰ ਸਰ ਜੇ ਹੋਰ ਵੀ ਕੋਈ ਰੋਂਗ ਆਏਗਾ ਤਾਂ? ਬਿਲਕੁਲ, ਹਰੇਕ ਦਾ ਚਲਾਨ ਉਹ ਜਿਹੜਾ ਵੀ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰੂਗਾ ਚਾਹੇ ਉਹ ਸਾਡਾ ਕੋਈ ਆਪਣਾ ਨਜ਼ਦੀਕ